ਮਸ਼ਹੂਰ ਜੋ ਕੀਤਾ ਹੋਇਆ ਜਾਦੂਗਰ ਮੇਰੇ ਨਬੀ ਨੂੰ ਕੋਈ ਕਹਿੰਦਾ ਸਾਹਿਰੁਮ ਮਜਨੂਨ ਕੋਈ ਮਜਨੂਨ ਵਸਦੁਜਰ ਕੋਈ ਕਹਿੰਦਾ ਇੰਨਾ ਕਲਮ ਮਜਨੂਨ ਮੇਰੇ ਨਬੀ ਨੂੰ ਇੰਜ ਦੀਆਂ ਬਾਤਾਂ ਕਹਿ ਕੇ ਮਸ਼ਹੂਰ ਜੋ ਕਰ ਛੱਡਿਆ ਏ ਉਹਨੂੰ ਪਤਾ ਚੱਲਿਆ ਇੱਕ ਤੁਫੈਲ ਬਿਨ ਅਮਰਦੌਸੀ ਨੂੰ ਕਿ ਜਨਾਬ ਹਾਂਜੀ ਇੱਕ ਜਾਦੂਗਰ ਏ ਜਿਹੜਾ ਮੱਕੇ ਅੰਦਰ ਆਇਆ ਏ ਉਹ ਲੋਕਾਂ 'ਤੇ ਜਾਦੂ ਚਲਾਉਂਦਾ ਫਿਰਦਾ ਘਰਾਂ ਦੇ ਘਰ ਬਰਬਾਦ ਕਰ ਦਿੱਤੇ ਨੇ ਆਇਆ ਆਇਆ ਇਹਨਾਂ ਨੇ ਜਨਾਬ ਉਹਨੂੰ ਇਤਨਾ ਭਰਿਆ ਹੋਇਆ ਕੰਨ ਉਹਦੇ ਭਰੇ ਹੋਏ ਨੇ ਇਹਦੀ ਜਿਹੜਾ ਗੱਲ ਸੁਣਦਾ ਏ ਉਹ ਇਹਦਾ ਹੀ ਹੋ ਜਾਂਦਾ ਉਹਦੇ 'ਤੇ ਜਾਦੂ ਚੱਲ ਜਾਂਦਾ ਇਹਨਾਂ ਕੰਨਾਂ ਦੇ ਵਿੱਚ ਰੂਈ ਠੋਂਸ ਲਈ ਚੰਗੀ ਤਰ੍ਹਾਂ ਬੰਦ ਕਰ ਲੈ ਕੰਨ ਅਤੇ ਮੱਕੇ 'ਚ ਆਇਆ ਤਵਾਫ ਕਰਦਾ ਪਿਆ ਇੱਧਰੋਂ ਮੇਰੇ ਤੇਰੇ ਪਿਆਰੇ ਮਹਿਬੂਬ ਪੈਗੰਬਰ ਕੁਰਾਨ ਪੈ ਪੜ੍ਹਦੇ ਨੇ ਅੱਲਾਹੁ ਅਕਬਰ ਅਤੇ ਬਸ ਜਿੰਨਾ ਮਰਜ਼ੀ ਕੰਨਾਂ ਨੂੰ ਬੰਦ ਕਰੇ ਭਿਣਕ ਤਾਂ ਫਿਰ ਵੀ ਅੰਦਰ ਆਖਰ ਇਹ ਸਮਾਤ ਹੀ ਐਸੀ ਹੈ ਜਨਾਬ ਇਹ ਬਿਣਕ ਅੰਦਰ ਕੱਲਾਂ ਦੇ ਗਈ ਰੂਈ ਦਾ ਕਿਧਰੋਂ ਜਨਾਬ ਸੁਰਾਖ ਹਲਕਾ ਜੋ ਖੋ ਗਿਆ ਨਾ ਬਸ ਇਹਦੇ ਕੱਲਾਂ 'ਚ ਆਵਾਜ਼ ਪਈ ਅਤੇ ਇਤਨੀ ਪਿਆਰੀ ਲੱਗੀ ਕਹਿੰਦਾ ਯਾਰ ਕਬੀਲੇ ਦਾ ਸਰਦਾਰ ਏ ਆਪਣੇ ਆਪ ਨੂੰ ਕਹਿੰਦਾ ਇਹ ਗੱਲ ਇੰਨੀ ਮਿੱਠੀ ਗੱਲ ਏ ਇਹ ਵੀ ਨਾ ਸੁਣਾ ਅਤੇ ਯਾਰ ਗੱਲ ਤਾਂ ਇਨਸਾਫ 'ਤੇ ਨਹੀਂ ਨਾ ਹੈਂਜੀ ਇਨਸਾਫ 'ਤੇ ਤਾਂ ਏ ਕਿ ਮੈਂ ਗੱਲ ਸੁਣਾ ਜੇ ਗੱਲ ਠੀਕ ਹੋਈ ਮੰਨ ਲਵਾਂਗਾ ਮੇਰੇ 'ਤੇ ਕਿਹੜਾ ਕਿਸੇ ਨੇ ਤਲਵਾਰ ਰੱਖੀ ਹੋਈ ਅਤੇ ਜੇ ਨਹੀਂ ਤਾਂ ਛੱਡ ਦਿਆਂਗਾ ਗੱਲ ਸੁਣਨੀ ਤਾਂ ਚਾਹੀਦੀ ਹੈ ਨਾ ਅੱਲਾਹ ਅਕਬਰ ਅੱਲਾਹ ਬਸ ਜਨਾਬ ਇਵੇਂ ਪਿਆਰੇ ਨਬੀ ਦਾ ਕੁਰਾਨ ਸੁਣਿਆ ਅਤੇ ਤੁਫੈਲ ਬਿਨ ਅਮਰਦੌਸੀ ਨਾਲ ਹੀ ਮੁਸਲਮਾਨ ਹੋ ਜਾਂਦਾ ਸੁਭਾਨ ਕਲਮਾ ਪੜਿਆ ਅਤੇ ਮੁਸਲਮਾਨ ਹੋ ਗਿਆ ਏ ਐ ਜੇ ਮੇਰੇ ਨਬੀ ਸੱਲੱਲਾ ਸੱਲਮ ਦੇ ਮੌਜਦਾਦ ਹੁਣ ਸ਼ੱਕੇ ਸਦਰ ਦਾ ਵੀ ਮੌਜਾ ਆਇਆ ਏ ਮੇਰੇ ਨਬੀ ਸੱਲੱਲਾ ਅਲੈਹਿ ਵਸੱਲਮ ਦਾ ਸ਼ੱਕੇ ਸਦਰ ਵਾਲਾ ਵਾਕਿਆ ਉਹ ਵੀ ਤਾਂ ਮੌਜਾ ਏ ਨਾ ਮੇਰੇ ਨਬੀ ਸੱਲੱਲਾ ਅਲੈਹਿ ਵਸੱਲਮ ਇੱਕ ਦਿਨ ਬੱਕਰੀਆਂ ਚਾਰਨ ਗਏ ਨੇ ਅੱਲਾਹੁ ਅਕਬਰ ਮੇਰੇ ਨਬੀ ਜੀ ਦੀ ਰਜ਼ਾਈ ਭੈਣ ਸ਼ੀਮਾ ਵੀ ਨਾਲ ਏ ਮੇਰੇ ਨਬੀ ਦੇ ਭਾਈ ਰਜ਼ਾਈ ਭਾਈ ਅਬਦੁੱਲਾ ਵੀ ਨਾਲ ਨੇ ਅੱਲਾਹੁ ਅਕਬਰ ਮੇਰੇ ਨਬੀ ਸੋਹਣੇ ਬੱਕਰੀਆਂ ਚਾਰਨ ਗਏ ਇਧਰੋਂ ਜਿਬਰੀਲ ਆਏ ਮੇਰੇ ਨਬੀ ਨੂੰ ਉਠਾ ਕੇ ਪਹਾੜ ਦੇ ਇੱਕ ਸਾਈਡ ਤੇ ਜਨਾਬ ਉੱਥੇ ਲੈ ਗਏ ਨੇ ਮੇਰੇ ਨਬੀ ਸੱਲੱਲਾ ਸੱਲਮ ਦਾ ਸੀਨਾ ਚਾ ਕੀਤਾ ਏ ਅੱਲਾਹੁ ਅਕਬਰ ਅੱਲਾ ਅੱਲਾ ਇਧਰੋਂ ਬੱਚੇ ਜਾਨੀ ਅਬਦੁੱਲਾ ਤੇ ਸ਼ੀਮਾ ਤੇ ਦੀਗਰ ਫਿਰਨੇ ਵਾਲੇ ਰੋਏ ਚਿਲਾਏ ਦੌੜਦੇ ਨੇ ਦੋ ਅਬੂ ਜ਼ੁਐਬ ਦੀ ਬੇਟੀ ਬੇਟੀ ਦੇ ਬੇਟੇ ਮੁਹੰਮਦ ਤੇ ਮਾਦ ਅੱਲਾ ਕਤਲ ਕਰ ਦਿੱਤੇ ਗਏ ਨੇ ਉਹਨਾਂ ਨੂੰ ਤੇ ਚੀਰ ਪਾੜ ਕੇ ਰੱਖ ਦਿੱਤਾ ਗਿਆ ਏ ਇਧਰੋਂ ਜਨਾਬ ਅੱਲਾਹੁ ਅਕਬਰ ਅੱਲਾ ਅੱਲਾ ਇਵੇਂ ਕੱਲਾ ਵਾਲੇ ਨੇ ਇੰਜ ਪਰੋਇਆ ਅੱਲਾ ਵਾਲਾ ਜਿਹਨੂੰ ਕਹਿ ਲਵੇ ਅੱਲਾਹੁ ਅਕਬਰ ਅੱਲਾ ਅੱਲਾ ਅਤੇ ਅੱਲਾ ਮੈਂ ਆਪਣਾ ਨਾਂ ਘੱਟ ਹੀ ਲੈਣਾ ਇੱਕ ਦਿਨ ਮੇਰੇ ਜ਼ਿਹਨ 'ਚ ਆਇਆ ਮੈਂ ਇੰਜ ਜੁਮਲੇ ਜੋੜੇ ਮੈਂ ਆਖਿਆ ਇੱਕ ਦਿਨ ਸ਼ੀਮਾ ਲੈ ਕੇ ਜੰਗਲ ਨੂੰ ਜਾਵਦੀ ਚੁੱਕ ਕੇ ਫਰਿਸ਼ਤੇ ਲੈ ਗਏ ਰੋਂਦੀ ਗੁਰਲਾਮ ਦੀ ਅੱਲਾ ਸਲਾਮਤ ਰੱਖੀ ਮੇਰੇ ਸੋਹਣੇ ਜੈਵੀਰ ਨੂੰ ਦਿੰਦੀ ਸਿਲੋਰੀ ਸ਼ੀਮਾ ਬਦਰੇ ਮੁਨੀਰ ਨੂੰ ਚੁੰਮ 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 ਸੀਨੇ ਲਾਂਦੀ ਸੋਹਣੇ ਜੈਵੀਰ ਨੂੰ ਕੀਤਾ ਫਰਿਸ਼ਤੇ ਸੀਨਾ ਚਾਕ ਹਜ਼ੂਰ ਦਾ ਕਰਕੇ ਸਫਾਈ ਸੀਨਾ ਭਰ ਦਿੱਤਾ ਨੂਰ ਦਾ ਨੂਰੇ ਨਬੂਵਤ ਮਿਲ ਗਈ ਸ਼ੀਮਾ ਦੇ ਵੀਰ ਨੂੰ ਦਿੰਦੀ ਸਿਲੋਰੀ ਸ਼ੀਮਾ ਬਦਰੇ ਮੁਨੀਰ ਨੂੰ ਚੁੰਮ ਚੁੰਮ ਸੀਨੇ ਲਾਂਦੀ ਸੋਹਣੇ ਜੈ ਵੀਰ ਨੂੰ।